ਤੇ ਨਵਜੋਤ ਸਿੰਘ ਸਿੱਧੂ ਨੇ ਸੋਸ਼ਲ ਮੀਡੀਆ ਤੇ ਚੁੱਪੀ ਤੋੜ ਦਿੱਤੀ ਹੈ ਅਤੇ ਬਿਆਨ ਦਿੱਤਾ ਹੈ ਤਾਂ ਹੁਣ ਇਸ ਤੇ ਸਿਆਸਤ ਦਾ ਗਰਮਾਉਣਾ ਵੀ ਲਾਜ਼ਮੀ ਸੀ। ਸਰਕਾਰ ਤੇ ਵਜ਼ੀਰ ਕੈਬਨਿਟ ਮੰਤਰੀ ਸੁੰਦਰ ਸ਼ਾਮ ਅਰੋੜਾ ਨੇ ਨਵਜੋਤ ਸਿੰਘ ਸਿੱਧੂ ਨੂੰ ਨਸੀਹਤ ਦਿੱਤੀ ਹੈ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਿੱਚ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲਣਾ ਚਾਹੀਦਾ ਜਿਸ ਨਾਲ ਪੰਜਾਬ ਦਾ ਵਿਕਾਸ ਹੋ ਸਕੇ। ਦੇਖੋ ਇੱਥੇ ਮੈਂ ਇਹੀ ਕਹਿਣਾ ਚਾਹੁੰਦਾ, ਸਿੱਧੂ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜੋ ਉਹਨਾਂ ਦੀ ਪ੍ਰਪੋਜ਼ਲ ਹੈ ਜੋ ਉਹ ਕਰਨਾ ਚਾਹੁੰਦੇ ਹੈ ਮਾਣਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ, ਤਾਂ ਜੋ ਜਿਹੜੇ ਅਸੀਂ ਪਿਛਲੇ ਲੋਕਾਂ ਨਾਲ ਵਾਅਦੇ ਕੀਤੇ ਹੈ, ਜੋ ਲੋਕਾਂ ਨਾਲ ਸਾਡੇ 2017 ਦੇ ਪ੍ਰੋਮਿਸ ਸੀਗੇ, ਅਸੀਂ ਉਹਨੂੰ ਪੂਰੇ ਕਰ ਸਕੀਏ। ਚਲੋ ਹੁਣ ਤੁਹਾਨੂੰ ਦਿਖਾਉਂਦੇ ਹਾਂ ਨਵਜੋਤ ਸਿੰਘ ਸਿੱਧੂ ਨੇ ਆਖਿਰਕਾਰ ਕਿਹਾ ਕੀ ਹੈ। ਨਵਜੋਤ ਸਿੰਘ ਸਿੱਧੂ ਨੇ ਆਪਣਾ ਇੱਕ ਚੈਨਲ ਸਥਾਪਿਤ ਕਰਕੇ ਸੋਸ਼ਲ ਮੀਡੀਆ 'ਤੇ ਲੋਕਾਂ ਨਾਲ ਰਾਬਤਾ ਕਾਇਮ ਕਰਨ ਦੀ ਗੱਲ ਆਖੀ ਹੈ। ਦਰਅਸਲ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਪੰਜਾਬ ਵਿੱਚ ਸਿਰਫ 4-5 ਲੋਕਾਂ ਦਾ ਕਬਜ਼ਾ ਅਤੇ ਖਾਸ ਤੌਰ 'ਤੇ ਨਵਜੋਤ ਸਿੰਘ ਸਿੱਧੂ 4-5 ਲੋਕਾਂ ਦੇ ਵਿੱਚ ਸਿਆਸਤਦਾਨਾਂ ਦਾ ਜ਼ਿਕਰ ਕਰਦੇ ਦਿਖਾਈ ਦਿੱਤੇ, ਕਿਤਨਾ ਕਿਤੇ ਅਸਿੱਧੇ ਤੌਰ 'ਤੇ ਰਵਾਇਤੀ ਪਾਰਟੀਆਂ ਦਾ ਜ਼ਿਕਰ ਕੀਤਾ ਅਤੇ ਇਹ ਮੁਸ਼ਕਿਲ ਦਾ ਸਮਾਂ ਹੈ ਜੋ ਜਲਦ ਹੀ ਨਿਕਲ ਜਾਵੇਗਾ, ਇਹ ਵੀ ਕਹਿਣਾ ਨਵਜੋਤ ਸਿੰਘ ਸਿੱਧੂ ਦਾ। ਹਾਲਾਂਕਿ ਪਹਿਲਾਂ ਵੀ ਕਈ ਵਾਰ ਕੰਟਰੋਵਰਸੀ ਦੇ ਵਿੱਚ ਰਹਿ ਚੁੱਕੇ ਨੇ, ਖਾਸ ਤੌਰ 'ਤੇ ਕੈਪਟਨ ਅਮਰਿੰਦਰ ਸਿੰਘ ਦੇ ਨਾਲ। ਤੁਸੀਂ ਹੋ ਮੇਰੇ ਮਹਿਰਮ ਵੀ, ਤੁਸੀਂ ਹੋ ਮੇਰਾ ਰਹਿਬਰ ਵੀ, ਤੁਸੀਂ ਹੋ ਮੇਰਾ ਸਭ ਕੁਝ ਤੁਸੀਂ ਹੋ। ਇੰਨੇ ਅੰਤਰਾਲ 'ਚ ਸੋਚ ਵਿਚਾਰ ਕੇ ਕਲੈਰਿਟੀ ਆਫ ਥਾਟ ਆਈ ਹੈ ਔਰ ਇਹ ਮਨ ਨੇ ਕਿਹਾ ਕਿ ਜਿਹੜੀ ਪੰਜਾਬ ਦੇ ਲੋਕਾਂ ਨੇ ਤਾਕਤ ਬਖਸ਼ੀ ਹੁਕਮਰਾਨਾਂ ਨੂੰ, ਉਹ 4-5 ਬੰਦਿਆਂ ਦੇ ਭਾਵੇਂ ਨਾਲ ਨਾ ਬੰਨੀ ਜਾਵੇ ਔਰ ਉਹ ਲੋਕਾਂ ਦੇ ਵਾਪਸ ਆਵੇ ਕੋਲ। ਦੀ ਪਾਵਰ ਆਫ ਦ ਪੀਪਲ ਮਸਟ ਰਿਟਰਨ ਟੂ ਦ ਪੀਪਲ। ਬਸ ਇਸੇ ਨੇਕ ਨੀਅਤ ਦੇ ਨਾਲ ਕੁਛ ਨੀਤੀਆਂ ਆਪਣੇ ਅੰਦਰ ਉਮੜ ਉਮੜ ਬਾਹਰ ਆਉਂਦੀਆਂ ਨੇ। ਅਤੇ ਆਮ ਆਦਮੀ ਪਾਰਟੀ ਦੇ ਆਗੂ ਅਮਨ ਅਰੋੜਾ ਨੇ ਨਵਜੋਤ ਸਿੰਘ ਸਿੱਧੂ ਵੱਲੋਂ ਜਾਰੀ ਕੀਤੀ ਗਈ ਵੀਡੀਓ 'ਤੇ ਚੁੱਕੇ ਜਾ ਰਹੇ ਸਵਾਲਾਂ ਦੇ ਬਹਾਨੇ ਕਾਂਗਰਸ ਅਤੇ ਅਕਾਲੀ ਦਲ ਨੂੰ ਨਿਸ਼ਾਨ ਤੇ ਲਿਆ। ਪਿਛਲੇ 70-72 ਸਾਲਾਂ ਦੇ ਵਿੱਚ ਚਾਹੇ ਰਾਜ ਕਾਂਗਰਸ ਪਾਰਟੀ ਦਾ ਰਿਹਾ ਅਤੇ ਚਾਹੇ ਅਕਾਲੀ ਦਲ ਭਾਜਪਾ ਦਾ ਰਿਹਾ, ਪੰਜਾਬ ਹਾਰਦਾ ਰਿਹਾ। ਇੰਡੀਵਿਜੁਅਲਸ ਔਰ ਇਹ ਪਾਰਟੀਆਂ ਨੇ ਜਿਹੜੀਆਂ ਉਹ ਜਿੱਤਦੀਆਂ ਰਹੀਆਂ ਨੇ। ਪੰਜਾਬ ਦੇ ਜਿੰਨੇ ਮਸਲੇ ਨੇ, ਚਾਹੇ ਉਹ ਜਵਾਨੀ ਦਾ ਹੋਵੇ, ਚਾਹੇ ਕਿਸਾਨੀ ਦਾ ਹੋਵੇ, ਚਾਹੇ ਪੰਜਾਬ ਦੀ ਅਰਥ ਵਿਵਸਥਾ ਦਾ ਹੋਵੇ, ਚਾਹੇ ਪੰਜਾਬ ਦੇ ਵਪਾਰੀ ਸ਼ਹਿਰੀ ਭਰਾਵਾਂ ਦਾ ਹੋਵੇ, ਮਸਲੇ ਔਰ ਪੰਜਾਬ ਦੇ ਲੋਕ ਉਹ ਹਾਰਦੇ ਰਹੇ ਨੇ। ਹਾਂ, ਇਹ ਪਾਰਟੀਆਂ ਤੇ ਇਹ ਲੀਡਰ ਚਾਹੇ ਕਾਂਗਰਸ ਦੇ ਚਾਹੇ ਅਕਾਲੀ ਦਲ, ਉਹ ਜ਼ਰੂਰ ਜਿੱਤਦੇ ਰਹੇ ਨੇ। ਜਦੋਂ ਪਿਛਲੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਵੀ ਆਪਾਂ ਦੇਖਿਆ, ਜਿਸ ਤਰੀਕੇ ਦੇ ਨਾਲ ਕਾਂਗਰਸ ਦੇ ਆਪਣੇ MLA ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਕਾਰ ਸ਼ੈਲੀ ਪ੍ਰਤੀ ਵਿਰੋਧਤਾ ਸੀਗੀ, ਉਹਨਾਂ ਅਸੰਤੁਸ਼ਟੀ ਸੀਗੀ, ਉਹੀ ਚੀਜ਼ ਅੱਜ ਨਵਜੋਤ ਸਿੰਘ ਸਿੱਧੂ ਜੀਆਂ ਦੇ ਦੀ ਗੱਲ ਦੇ ਵਿੱਚੋਂ ਸਾਫ਼ ਜ਼ਾਹਿਰ ਹੁੰਦੀ ਹੈ, ਮੈਂ ਸਮਝਦਾ। ਤੇ ਨਵਜੋਤ ਸਿੰਘ ਸਿੱਧੂ ਦੇ ਬਿਆਨ ਦੇ ਸਿਆਸਤ ਗਰਮਾਈ ਤਾਂ ਅਕਾਲੀ ਦਲ ਕਿਵੇਂ ਚੁੱਪ ਰਹਿ ਸਕਦਾ ਹੈ? ਅਕਾਲੀ ਦਲ ਦੇ ਆਗੂ ਦਲਜੀਤ ਸਿੰਘ ਚੀਮਾ ਨੇ ਵਿਧਾਨ ਸਭਾ ਵਿੱਚ ਅਜਿਹੇ ਮਾਮਲੇ ਚੁੱਕਣੇ ਚਾਹੀਦੇ ਨੇ, ਅਜਿਹੀ ਇੱਕ ਤਰਫਾ ਬਿਆਨਬਾਜ਼ੀ ਨਾਲ ਕੋਈ ਫਾਇਦਾ ਨਹੀਂ ਹੈ, ਇਹ ਕਹਿਣਾ ਦਲਜੀਤ ਚੀਮਾ ਦਾ। ਲੀਡਰ ਜੀ ਸਾਰੇ ਇਹ ਕਹਿਣਾ ਸ਼ੁਰੂ ਕਰ ਦੇਣ ਕਿ ਹੁਣ ਵੋਟਾਂ ਪੈ ਗਈਆਂ, ਅਸੀਂ ਬਣ ਗਏ ਅਤੇ ਹੁਣ ਅਸੀਂ ਘਰੋਂ ਆਪੋ ਆਪਣਾ ਸੰਦੇਸ਼ ਦੇ ਦਿਆ ਕਰਾਂਗੇ, ਅਤੇ ਇਹਦੇ ਨਾਲ ਜਨਤਾ ਦਾ ਫਾਇਦਾ ਕਿਵੇਂ ਕੀਤਾ ਜਾ ਸਕਦਾ? ਬੋਲਣ ਦਾ ਸਮਾਂ ਵਿਧਾਨ ਸਭਾ ਦੇ ਵਿੱਚ, ਜਿਹੜਾ ਐਡਾ ਵੱਡਾ ਫੋਰਮ ਤੁਹਾਨੂੰ ਜਨਤਾ ਨੇ ਦਿੱਤਾ, ਉੱਥੇ ਆਪਣੇ ਵਿਚਾਰ ਰੱਖੋ, ਉੱਥੇ ਤਾਂ ਲੀਡਰ ਜਾਣਾ ਵੀ ਠੀਕ ਨਹੀਂ ਸਮਝਦੇ।
ਜਿਹੜੇ ਮੁੱਦੇ ਜਿੱਥੇ ਫੈਸਲੇ ਹੋਣੇ ਆ ਉੱਥੇ ਤੁਸੀਂ ਮੂਵੀ ਬਣਾਓ ਨਾ ਆਪਣੀ, ਤੇ ਉਹਦਾ ਕੋਈ ਲੋਕਾਂ ਨੂੰ ਵੀ ਫਾਇਦਾ। ਕਾਂਗਰਸ ਪਾਰਟੀ ਦੇ ਅੰਦਰ ਜੋ ਹਾਲ ਹੈ ਉਹ ਸਾਰੇ ਦੇਸ਼ ਦੇ ਸਾਹਮਣੇ ਆ, ਜੋ ਕੋਈ ਮੱਧ ਪ੍ਰਦੇਸ਼ ਦੇ ਵਿੱਚ ਹੋਇਆ ਕਿ ਜਿਹੜੇ ਬਿਲਕੁਲ ਸੱਜਾ ਹੱਥ ਸੀ ਰਾਹੁਲ ਗਾਂਧੀ ਦਾ, ਸੋਨੀਆ ਗਾਂਧੀ ਦਾ ਪਰਿਵਾਰਕ ਮੈਂਬਰ ਸੀ, ਉਹ ਛੱਡ ਕੇ ਆਪਣੇ ਮੰਤਰੀਆਂ ਸਮੇਤ MLA ਸਮੇਤ ਵੱਡੀ ਗਿਣਤੀ 'ਚ ਭਾਰਤੀ ਜਨਤਾ ਪਾਰਟੀ 'ਚ ਆ ਗਿਆ। ਇਸੇ ਤਰ੍ਹਾਂ ਦੀ ਖਲਬੜੀ ਰਾਜਸਥਾਨ ਦੇ ਵਿੱਚ ਹੈ, ਉਸ ਤੋਂ ਵੱਧ ਪੰਜਾਬ ਦੇ ਵਿੱਚ, ਕਿਉਂਕਿ ਇਸ ਵੇਲੇ ਕਾਂਗਰਸ ਪਾਰਟੀ ਦੇ ਵਿੱਚ ਰਹਿ ਕੇ ਕੋਈ ਵੀ ਸੰਤੁਸ਼ਟ ਨਹੀਂ ਹੈ।